We are slaves in India. We can't lead any aspect of life like an independent citizen. That's why we are struggling for our rights. Bhai Harminder Singh Sandhu, Sant Baba Janaya Singh Ji Khalsa Panchayats da rajneetik waris. Ate Sikh naujawanan de dilan di dhadkan jis upar Sikh qaum nu 1984 de kalugare to baad bahut sariyan ummeedan san. ਕਾ ਦਾ ਮਤਲਬ ਉਹ ਮੁਹੰਮਦ ਅਲੀ ਜਨਾ ਬਣ ਸਕਦਾ ਸੀ ਜੇ ਹਰਮਿੰਦਰ ਸਿੰਘ ਜਿਉਂਦਾ ਰਹਿੰਦਾ ਜਿਸ ਦੇ ਰਾਜਨੀਤਿਕ ਪੈਦਣਿਆਂ ਤੋਂ ਤਤਕਾਲੀ ਹਿੰਦੁਸਤਾਨੀ ਸਰਕਾਰ ਵੀ ਖੌਫ ਖਾਂਦੀ ਰਹੀ ਖਾਲਸਾ ਪੰਚਾਇਤ ਦੇ ਕਨਸੈਪਟ ਨੇ ਹਿੰਦੁਸਤਾਨ ਸਰਕਾਰ ਦੀ ਚੂਲਾਂ ਹਲਾ ਦਿੱਤੀਆਂ ਸੀਗੀਆਂ ਜਿਹੜੀ ਸਰਕਾਰ ਦੀ ਬਿਊਰੋਕਰੇਸੀ ਸੀਗੀ ਜਿਹੜੀ ਇਹ ਲੋਬੀ ਸੀਗੀ ਉਹਨਾਂ ਭਜੜਾਂ ਪੈ ਗਈਆਂ ਵੀ ਜੇ ਖਾਲਸਾ ਪੰਚਾਇਤ ਦਾ ਕਨਸੈਪਟ ਲਾਗੂ ਹੋ ਗਿਆ ਤੇ ਪੰਜਾਬ ਦੇ ਲੋਕ ਸਰਕਾਰਾਂ ਤੋਂ ਦੂਰ ਹੋ ਕੇ ਆਪ ਮੁਹਾਰੇ ਆਪਣੇ ਫੈਸਲੇ ਸਮਾਂਤਰ ਸਰਕਾਰ ਚੱਲੂਗੀ ਜਿਸ ਨੇ ਸਰਕਾਰੀ ਪਿੰਜਰੇ 'ਚ ਕੈਦ ਹੁੰਦਿਆਂ ਵੀ ਸੰਤੋਖ ਕਾਲੀ ਜਿਹੇ ਕੈਦਾਂ ਨੂੰ ਸੋਧੇ ਲਵਾਏ ਜਿਹੜਾ ਸੰਤੋਖਾ ਕਾਲਾ ਇੱਕ ਬੜਾ ਵੱਡਾ ਕੈਦ ਸੀ ਪੁਲਿਸ ਦਾ ਮੁੱਖ ਮੰਤਰੀ ਬਹੁਤ ਵੱਡਾ ਜਿਹਨੇ ਬੜੇ ਵੱਡੇ ਤਾਦਾਦ ਵਿੱਚ ਸਿੱਖ ਨੌਜਵਾਨ ਦਾ ਕਤਲ ਕੀਤਾ ਸੀ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ ਉਹਦਾ ਜਿਹੜਾ ਐਕਸ਼ਨ ਦਾ ਜਿਹੜਾ ਮੇਨ ਜਿਹੜਾ ਏਜੰਡਾ ਸੀਗਾ ਉਹ ਹਰਮਿੰਦਰ ਸਿੰਘ ਸੰਧੂ ਨੇ ਅੰਮ੍ਰਿਤਸਰ ਜੇਲ੍ਹ 'ਚ ਲਿਖਿਆ ਸੀਗਾ ਜਿਸ ਨੂੰ ਖਤਮ ਕਰਨ ਲਈ ਸਰਕਾਰੀ ਅਤੇ ਗੈਰ ਸਰਕਾਰੀ ਕਰਿੰਦਿਆਂ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਇਹ ਵੀ ਮੈਂ ਸਮਝਦਾ ਹਰਮਿੰਦਰ ਸਿੰਘ ਸੰਧੂ ਦੀ ਮੌਤ ਜਿਹੜੀ ਸੀ ਉਹ ਵੀ ਕੌਮ ਲਈ ਇੱਕ ਬਹੁਤ ਵੱਡੀ ਇੱਕ ਆਤਮਘਾਤੀ ਗੱਲ ਸੀ ਔਰ ਕੌਮ ਲਈ ਇੱਕ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਸੀ ਜਿਸ ਦੀ ਰੁਖਸਤ ਨੂੰ ਰਾਜਨੀਤਿਕ ਵਿਸ਼ਲੇਸ਼ਕਾਂ ਨੇ ਸਿੱਖ ਸੋਚ ਦਾ ਸਿਰ ਵੱਡੇ ਜਾਣ ਜਿਹੇ ਅਰਥ ਦਿੱਤੇ ਸਿੱਖ 24 ਪੇਸ਼ ਕਰਨ ਜਾ ਰਿਹਾ ਹੈ ਇੱਕ ਖੋਜ ਭਰਪੂਰ ਦਸਤਾਵੇਜ਼ ਜੀ